ਉਹ ਕਿਸੇ ਗਰੀਬ ਦੇ ਹਾਲਾਤਾਂ ਤੇ ਵੀਰ ਮੈਥੋਂ ਹੱਸਿਆ ਨਹੀਂ ਜਾਂਦਾ ਰਾਹ ਵਿੱਚ ਕੀ ਹੁੰਦਾ ਘਰ ਜਾ ਕੇ ਦੱਸਿਆ ਨਹੀਂ ਜਾਂਦਾ ਜਦੋਂ ਮਾਂ ਰੋਟੀ ਦਾ ਪੁੱਛਦੀ ਹੁੰਗਾਰਾ ਹਾਂ ਵਿੱਚ ਭਰਦੇ ਹਾਂ ਕੀ ਦੱਸੀਏ ਵਿੱਚ ਪ੍ਰਦੇਸ਼ਾਂ ਦੇ ਅਸੀਂ ਕੀ ਜਰਦੇ ਹਾਂ ਉਹ ਤੱਕ ਗਰੀਬੀ ਘਰ ਦੀ ਮਨ ਦਾ ਮਾਰ ਹੀ ਲੈਂਦੇ ਹਾਂ ਵੀਰੇ ਕਦੇ ਕਦੇ ਡੰਗ ਬਿਸਕੁਟਾਂ ਨਾਲ ਸਾਰ ਹੀ ਲੈਂਦੇ ਹਾਂ ਅਸੀਂ ਕਦੇ ਕਦੇ ਡੰਗ ਬਿਸਕੁਟਾਂ ਨਾਲ ਸਾਰ ਹੀ ਲੈਂਦੇ ਹਾਂ ਸੋ ਲਵ ਯੂ ਬਾਈ ਅਸੀਂ ਹਾਂ ਕਵਲ ਵੀਰੇ ਦੇ ਢਾਬੇ ਤੇ ਸੋ ਅੰਮ੍ਰਿਤਸਰੀਏ ਭਰਾਵਾਂ ਦਾ ਢਾਬਾ ਜ਼ਰੂਰ ਕਦੇ ਜਦੋਂ ਭਾਪ ਲਾਉਂਦੀ ਚੱਲਦੇ ਹਾਂ ਤਾਂ ਜ਼ਰੂਰ ਰੁਕ ਕੇ ਜਾਇਓ ਲਵ ਯੂ ਬਾਈ ਅੱਜ ਚੰਗੇ ਮਾੜੇ ਦਿਨ ਉਸਤਾਦ ਚੜ੍ਹਦੇ ਉੱਤਰਦੀ ਰਹਿੰਦੇ ਨੇ ਆਹ ਰਿਸ਼ਵਤਖੋਰ ਅਫਸਰਾਂ ਨਾਲ ਸਾਡੇ ਰੋਡ 'ਤੇ ਨਿੱਤ ਹੀ ਪੰਗੇ ਪੈਂਦੇ ਨੇ ਉਹ ਚੰਗੀਆਂ ਤਨਖਾਹਾਂ ਪਰ ਫਿਰ ਵੀ ਡਰਾਈਵਰਾਂ ਵੱਲ ਦੇਖੀ ਜਾਂਦੇ ਨੇ ਉਹ ਕੀ ਸਲੂਟ ਮਾਰੀਏ ਫਿਰ ਇੱਦਾਂ ਦੇ ਮੁਲਾਜ਼ਮਾਂ ਨੂੰ ਆਹ ਜਿਹੜੇ 200 'ਚ ਬਈ ਸੜਕਾਂ 'ਤੇ ਆਪਣਾ ਜ਼ਮੀਰ ਵੇਚੀ ਜਾਂਦੇ ਨੇ ਆਹ 200 'ਚ ਸੜਕਾਂ 'ਤੇ ਉਸਤਾਦ ਆਪਣਾ ਜ਼ਮੀਰ ਵੇਚੀ ਜਾਂਦੇ ਨੇ ਆਓ ਕੀ ਦੇ ਧੁਨੀ ਤੱਕ ਜਾ ਕੇ ਲੱਗਣੀ ਮੇਰੀ ਹੀ ਕਲਮ 'ਚੋਂ ਨਿਕਲੀ ਹੋਈ ਲੈਣ ਨੂੰ ਪਤਾ ਉਹ ਕੁਝ ਪੁਰਾਣੇ ਗੀਤਾਂ ਨੇ ਬਦਨਾਮ ਮਹਿਕਮਾ ਕੀਤਾ ਏ ਅਸੀਂ ਉਸ ਤਰ੍ਹਾਂ ਦੇ ਨਹੀਂ ਯਾਰੋ ਜਿੱਦਾਂ ਦੇ ਗੀਤ ਦਰਸਾਉਂਦੇ ਨੇ ਕਿਉਂ ਦੁਨੀਆ ਭਰ ਦੇ ਦੁੱਖ ਯਾਰੋ ਸਾਡੇ ਹਿੱਸੇ ਆਉਂਦੇ ਨੇ ਜਦੋਂ ਕੋਈ ਕੱਢ ਕੇ ਗਾਲ ਬੁਲਾਉਂਦਾ ਏ ਸੋ ਰੱਬ ਦੀ ਗੁੱਸਾ ਆਉਂਦਾ ਏ ਸਾਡਾ ਕੌਣ ਹੈ ਵਿੱਚ ਪਰਦੇਸਾਂ ਦੇ ਇਹ ਸੋਚ ਕੇ ਮਨ ਜਾ ਮਾਰ ਲਈਏ ਸਾਨੂੰ ਮਖਮਲੀ ਗੱਦੇ ਨਹੀਂ ਜੁੜਦੇ ਸੜਕਾਂ 'ਤੇ ਰਾਤ ਗੁਜ਼ਾਰ ਲਈਏ ਸਾਨੂੰ ਮਖਮਲੀ ਗੱਦੇ ਨਹੀਂ ਜੁੜਦੇ ਆ ਢਾਬਿਆਂ 'ਤੇ ਰਾਤ ਗੁਜ਼ਾਰ ਲਈਏ ਲਵ ਯੂ ਭਾਈ ਅਸੀਂ ਆ ਕਾਲਾ ਮੌਰ ਵਾਲੇ ਵੀਰ ਦੇ ਢਾਬੇ 'ਤੇ ਸੋ ਸਾਰੇ ਡਰਾਈਵਰ ਮਹਿਕਮੇ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਲਵ ਯੂ ਹੈ ਜੀ ਸਾਰਿਆਂ ਨੂੰ ਬਸ ਇੱਦਾਂ ਹੀ ਪਿਆਰ ਦੇ ਸਪੋਰਟ ਕਰਦੇ ਰਹੋ ਉਹ ਤਾਨਾ ਜਿਹਾ ਮਾਰ ਕੇ ਕਹਿੰਦੀ ਅੱਜ ਕੱਲ੍ਹ ਲੋਕੀ ਬਦਲ ਜਾਂਦੇ ਨੇ ਕਹਿੰਦੀ ਗੱਡੀ ਲਿਆ ਕੇ ਮੂੰਹ ਮਿੱਠਾ ਵੀ ਨਹੀਂ ਕਰਵਾਉਂਦੇ ਕੈਂਚ ਬਿਠਾਉਣਾ ਤਾਂ ਗੱਲ ਦੂਰ ਦੀ ਹਾਰਨ ਮਾਰ ਕੇ ਲੰਘ ਜਾਂਦੇ ਫੁੱਲ ਵੀ ਨਹੀਂ ਖੜਾਉਂਦੇ ਮੈਂ ਕਿਹਾ ਵਸਤ ਨਾਲ ਬਦਲਣਾ ਬੀਬਾ ਤੂੰ ਹੀ ਸਿਖਾਇਆ ਸੀ ਅੱਜ ਦੇ ਚੰਗਾ ਟਾਈਮ ਆ ਤੈਨੂੰ ਕਿਵੇਂ ਨਾ ਲੜਾ ਲਈਏ ਯਾਦਗਾਰ ਆਪਣਾ ਉਹ ਵੇੜਾ ਜਦੋਂ ਟੁੱਟੀ ਸਕੂਟਰੀ ਨੂੰ ਹੱਥ ਨਹੀਂ ਜਲਾਉਣ ਦਿੰਦੀ ਹੁਣ ਤੈਨੂੰ ਨੰਜਾ ਦੇ ਕੇ ਕਿਵੇਂ ਬਿਠਾ ਲਈਏ ਹੁਣ ਤੈਨੂੰ ਨੰਜਾ ਦੇ ਕੇ ਕਿਵੇਂ ਬਿਠਾ ਲਈਏ ਤੇਰਾ ਦੀ ਛੱਤਰੀ ਤੋਂ ਉੱਡ ਗਈ ਉਹ ਤਾਂ ਕੋਈ ਅਣਹੋਣੀ ਘਟਨਾ ਸੀ ਉਹ ਮਾਲਕ ਦੀ ਹਜ਼ੂਰੀ ਨਹੀਂ ਹੋ ਸਕਦੀ ਤੇਰੀ ਘਾਟ ਹਮੇਸ਼ਾ ਰਹਿਣੀ ਆ ਬਾਪੂ ਜਿਹੜੀ ਕਦੇ ਪੂਰੀ ਨਹੀਂ ਹੋ ਸਕਦੀ ਅੱਜ ਸਾਡੇ ਨਾਲ ਹੁੰਦਾ ਤਾਂ ਦੇਖਦਾ ਤਰੱਕੀ ਤੇਰੇ ਪੁੱਤ ਦੀ ਸਾਂ ਸੰਘਣੀ ਹੁੰਦੀ ਆ ਬਾਪੂ ਤਿੱਖੀ ਤੇਜ਼ ਧੁੱਪ ਦੀ ਆ ਟਰੱਕਾਂ ਦੇ ਕੰਮ ਕਾਰਨ ਅੱਜ ਪਹੁੰਚੇ ਹਾਂ ਚੋਟੀ 'ਤੇ ਗੱਡੀਆਂ 'ਤੇ ਕੇ ਜੀ ਸੀ ਮਾਰਕਾ ਅਤੇ ਸਟੀਲ ਨਾਲ ਤੇਰੇ ਪੁੱਤ ਨੇ ਲਿਖਿਆ ਕੋਠੀ 'ਤੇ ਆ ਕੇ ਜੀ ਸੀ ਸਟੀਲ ਨਾਲ ਲਿਖਿਆ ਕੋਠੀ 'ਤੇ